ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅਸਲਾਮ ਵਾਲੇਕਮ ਬਾਈ ਵੈਲਕਮ ਬੈਕ ਗਾਈਸ ਵੈਲਕਮ ਗਾਈਸ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਆ ਗਿਆ ਬਾਈ ਆ ਗਿਆ ਮੁੰਡਿਓ ਆ ਗਿਆ ਆ ਗਿਆ ਆ ਗਿਆ ਬਾਈ ਜੀ ਟੀ ਏ ਦੀ ਵੀਡੀਓ ਕਦੋਂ ਆ ਗਿਆ ਬਾਈ ਆ ਗਿਆ ਆਪਣਾ ਟਰੈਵਲ ਜੱਟ ਜਿੱਦਾਂ ਤੁਸੀਂ ਦੇਖ ਸਕਦੇ ਹਾਂ ਜੀ ਟੀ ਏ ਦੇ ਸੋਹਣੇ ਸੁਨੱਖੇ ਮੈਪ ਦੇ ਵਿੱਚ ਫਰਾਟੇ ਮਾਰਦਾ ਪਿਆ ਬਾਈ ਬੁਲਟ ਆਪਣੇ ਕੋਲ ਖੜਾ ਹੈਗਾ ਆਪਣਾ ਤੇ ਟਰੈਵਲ ਜੱਟ ਵੱਲੋਂ ਬਾਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਉਮੀਦ ਕਰਦੇ ਹਾਂ ਸਾਰੇ ਜਣੇ ਘੈਂਟ ਹੋਵੋਗੇ ਘੈਂਟ ਹੈ ਨਾ ਬਾਈ ਕਿਹਨੇ ਕਿਹਨੇ ਮਿਸ ਕੀਤਾ ਬਾਈ ਆਪਣੇ ਟਰੈਵਲ ਜੱਟ ਨੂੰ ਆਪਾਂ ਦਾ ਕੀਤਾ ਬਾਈ ਜਿਹਨੂੰ ਨਹੀਂ ਪਤਾ ਬਾਈ ਆਪਾਂ ਗਏ ਸੀਗੇ ਇੰਡੀਆ ਬਾਈ ਉੱਥੇ ਫਨ ਸ਼ਨ ਕੀਤਾ ਪੂਰਾ ਅਤੇ ਇੰਡੀਆ ਗੱਡੀਆਂ ਆਲਟੋ ਕੀ ਸਕਾਰਪੀਓ ਕੀ ਸਵਰਾਜ ਕੀ ਮਤਲਬ ਪੂਰੀ ਧੱਕ ਪੈਂਦੀ ਹੈ ਇੰਡੀਆ 'ਚ ਤੁਹਾਨੂੰ ਪਤਾ ਹੀ ਹੈ ਨਾ ਕਹਿਣ ਦੀ ਲੋੜ ਨਹੀਂ ਅਤੇ ਇੰਡੀਆ ਤੋਂ ਬਾਈ ਮੈਂ ਜਿਹੜੀ ਆਪਣੇ ਘਰ ਉੱਥੇ ਸਕਾਰਪੀਓ ਖੜ੍ਹੀ ਹੈ ਨਾ ਉਹ ਗੱਡੀ ਟਰਾਂਸਪੋਰਟ ਕਰਾ ਲਈ ਮੈਂ ਮਤਲਬ ਇੱਥੇ ਜਿਹੜੀ ਪੱਗ ਅਤੇ ਉੱਤੋਂ ਦੀ ਹੈਲਮਟ ਨਹੀਂ ਉਹ ਉੱਤਰ ਮਤਲਬ ਉਹ ਜਿਹੜੀ ਸਕਾਰਪੀਓ ਗੱਡੀ ਬਾਈ ਆਪਣੀ ਖੜ੍ਹੀ ਆ ਪੂਰੀ 0011 ਨੰਬਰ ਵਾਲੀ ਹੈ ਨਾ ਆਲਮ ਵਾਲਾ ਕਲਾ ਪਿੰਡ ਵਿੱਚ ਉਹ ਗੱਡੀ ਆਪਾਂ ਮੰਗਾ ਲਈ ਆ ਅਤੇ ਏਅਰਪੋਰਟ 'ਚ ਆ ਗਈ ਆ ਤੁਸੀਂ ਵੀ ਕਹੋਗੇ ਭਾਈ ਹਜੇ ਆਇਆ ਹੈ ਨਹੀਂ ਡਰਾਈਵਰ ਜੱਟ ਖੇਤ ਖੂਤ ਗੇੜੀ ਮਾਰੀ ਨਹੀਂ ਪਹਿਲਾਂ ਹੀ ਬਸ ਆਪਣੇ ਕੰਮ ਸ਼ੁਰੂ ਕਰ ਲਓ ਯਾਰ ਭਾਈ ਕੀ ਕਰੀਏ ਯਾਰ ਹੁਣ ਤੁਹਾਨੂੰ ਮੈਂ ਕੀ ਦੱਸਾਂ ਅਤੇ ਹੌਲੀ ਹੌਲੀ ਹੁਣ ਆਪਾਂ ਸੈੱਟ ਕਰਾਂਗੇ ਡਰਾਈਵਰ ਜੱਟ ਦਾ ਵੀ ਸਾਰਾ ਮਾਹੌਲ ਭਾਈ ਇਹਨੂੰ ਵੀ ਆਪਾਂ ਬਹੁਤ ਇੱਧਰ ਰੌਲੇ ਚੱਲਦੇ ਪਏ ਆ ਖੇਤਾਂ ਵਿੱਚ ਇਹਦੇ ਟਰੈਕਟਰ ਟਰੁਕਟਰ ਬਾਈ ਦੇ ਸਾਰੇ ਵਿਕ ਗਏ ਆਪਣੇ ਡਰਾਈਵਰ ਨੇ ਮੈਨੂੰ ਦੱਸਿਆ ਬਾਈ ਉਹ ਤੁਹਾਨੂੰ ਵੀ ਹੌਲੀ ਹੌਲੀ ਦੱਸਾਂਗੇ ਆਪਾਂ ਪਰ ਫਿਲਹਾਲ ਜਿਹੜਾ ਅੱਜ ਦਾ ਕੰਮ ਆ ਨਾ ਜਿਹੜਾ ਆਪਣੇ ਕੋਲ ਬਚਿਆ ਹੈਗਾ ਬੁਲਟ ਵਾਲਾ ਇਹ ਬੁਲਟ ਰਹਿ ਗਿਆ ਬਾਕੀ ਸਾਰਾ ਕੁਛ ਵਿਕ ਗਿਆ ਬਾਈ ਅਤੇ ਜਿਹੜੀ ਗੱਡੀ ਦੀ ਮੈਂ ਗੱਲ ਕਰਦਾ ਪਿਆ ਨਾ ਸਕਾਰਪੀਓ ਗੱਡੀ ਉਹ ਮੈਂ ਇੰਡੀਆ ਤੋਂ ਇੰਪੋਰਟ ਕਰਾ ਲਈ ਬਾਈ ਕਿਉਂਕਿ ਆਪਣੀ ਜਿਹੜੀ ਇੱਥੇ ਹੁੰਦੀ ਸੀ ਸਕਾਰਪੀਓ ਕਾਲੇ ਜਿਹੇ ਰੰਗ ਦੀ ਉਹ ਵੀ ਵਿਕ ਗਈ ਹੈ ਸੋ ਜਿਹੜੀ ਇੰਡੀਆ ਵਾਲੀ ਸਕਾਰਪੀਓ ਗੱਡੀ ਆਪਾਂ ਇੱਥੇ ਲਿਆਂਦੀ ਆ ਹੁਣ ਅਤੇ ਉਹਦੇ ਲਈ ਮੈਨੂੰ ਜਾਣਾ ਪੈਣਾ ਆਪਣੇ ਸਿਟੀ ਵਾਲੇ ਏਅਰਪੋਰਟ ਵਿੱਚ ਬਾਈ ਕਿਉਂਕਿ ਉੱਥੇ ਹੀ ਆਇਆ ਵੱਡਾ ਜਹਾਜ਼ ਅਤੇ ਹੁਣ ਆਪਾਂ ਬੁਲਟ 'ਤੇ ਤਾਂ ਜਾ ਨਹੀਂ ਸਕਦੇ ਮੇਰੇ ਵੀਰਿਓ ਆਹ ਚੈੱਕ ਕਰੋ ਹੈਲੀਕਾਪਟਰ ਵੀ ਖੜ੍ਹਾ ਇੱਥੇ ਓਏ ਹੋਏ ਲੜਾਕੂ ਜਹਾਜ਼ ਤੇ ਅਜੀਬ ਕੀ ਦੀ ਅਰੇ ਬਾਈ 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 ਬੱਲੇ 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 ਚੁੱਪ ਰਹੋ ਅਰੇ ਮਾਸ਼ਾਅੱਲਾ ਅਜੀਬ ਤਾਂ ਬਾਈ ਉਹ ਉਹਨਾਂ ਕੁੜੀਆਂ ਦੀ ਸੀ ਇੱਕ ਵਾਰੀ ਮੈਨੂੰ ਯਾਦ ਆ ਜਿਹੜੀਆਂ ਕੁੜੀਆਂ ਇੱਥੇ ਘੁੰਮਣ ਆਈਆਂ ਸੀ ਉਹਨਾਂ ਦੀ ਜੀਪ ਫਸ ਗਈ ਸੀ ਹੈ ਨਾ ਉਹਨਾਂ ਦੀ ਹੈਲਪ ਕੀਤੀ ਸੀ ਕਿਹਨੂੰ ਕਿਹਨੂੰ ਯਾਦ ਆ ਬਾਈ ਅਤੇ ਮੁੰਡਾ ਤੁਸੀਂ ਦੱਸੋ ਹੁਣ ਮੈਨੂੰ ਆਪਾਂ ਲੜਾਕੂ ਜਹਾਜ਼ 'ਤੇ ਚੱਲੀਏ ਕਿ ਜੀਪ 'ਤੇ ਚੱਲੀਏ ਆ ਲਈ ਰੂਬੀਕੌਨ ਜੀ ਰੂਬੀਕੌਨ ਹੀ ਆ ਨਾ ਬੱਲੇ ਯਾਰ ਬਾਈ ਇਹੋ ਜਿਹੀ ਜੀਪ ਮੈਂ ਦੇਖੀ ਸੀ ਬਾਘੇ ਵਾਲੇ ਇੱਕ ਚਿੱਟੇ ਰੰਗ ਦੀ ਸੀ ਉਹ ਵੀ ਬਾਈ ਬੜੀ ਘੈਂਟ ਸੀ ਓਏ ਬੱਲੇ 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 ਅਤੇ ਮੇਰਾ ਤਾਂ ਦਿਲ ਕਰਦਾ ਬਾਈ ਹੁਣ ਤੁਸੀਂ ਜੋ ਮਰਜ਼ੀ ਕਹੋ ਮੇਰਾ ਤਾਂ ਦਿਲ ਕਰਦਾ ਜੀਪ 'ਤੇ ਜਾਂਦੇ ਨਾਲੇ ਥੋੜ੍ਹਾ ਬਹੁਤਾ ਹੈ ਨਾ ਬੰਦਾ ਘੁੰਮ ਲੈਂਦਾ ਫਰੈਸ਼ ਹਵਾ ਹੂਵਾ ਲੈਂਦਾ ਅਤੇ ਆਪਾਂ ਜਾਂਦੇ ਹਾਂ ਜੀਪ 'ਤੇ ਕਿਉਂਕਿ ਆਪਾਂ ਨੂੰ ਲੱਗ ਗਿਆ ਨਾ ਥੋੜ੍ਹਾ ਜਿਹਾ ਟਾਈਮ ਪਰ ਕੋਈ ਚੱਕਰ ਨਹੀਂ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ ਕੀ ਆ ਇੱਥੇ ਗੇਮ ਦਾ ਅਤੇ ਨਾਲੇ ਆ ਜੀਪ ਬਾਈ ਓਏ ਹੋਏ ਬੱਲੇ ਬਾਈ ਹੁਣ ਕਿਹਦੇ ਕਿਹਦੇ ਕੋਲ ਜੀਪ ਆ ਬਾਈ ਇੰਡੀਆ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਬਾਕੀ ਆਏ ਹਾਏ ਹਾਏ ਸਿਰਾ ਨਾ ਗੱਲਬਾਤ ਯਾਰ ਬੱਲੇ ਲਓ ਵੀ ਮੁੰਡੇ ਹੁਣ ਆਪਾਂ ਜਾਂਦੇ ਪਏ ਹਾਂ ਸਿੱਧਾ ਆਪਣੇ ਸ਼ਹਿਰ ਵਾਲੇ ਏਅਰਪੋਰਟ ਮੈਂ ਬੁਲਟ 'ਤੇ ਤਾਂ ਨਹੀਂ ਆਇਆ ਕਿਉਂਕਿ ਬਾਈ ਠੰਡ ਜਿਹਦਾ ਮੌਸਮ ਆ ਹੋਰ ਡਰਾਈਵਰ ਜੱਟ ਨੂੰ ਆਪਣੇ ਨੂੰ ਠੰਡ ਲੱਗ ਗਈ ਤਾਂ ਫਿਰ ਆਪਣੇ ਨੂੰ ਸੰਭਾਲਣਾ ਕੀ ਨੇ ਇੱਥੇ ਲੱਗੀ ਸਮਝ ਸੋ ਤਾਂ ਕਰਕੇ ਆਪਾਂ ਹੌਲੀ ਹੌਲੀ ਜਾਂਦੇ ਹਾਂ ਬਾਈ ਪਰ ਅਜੀਬ ਜੀ ਯਾਰ ਆਵਾਜ਼ ਹੀ ਨਹੀਂ ਕਰਦੀ ਤੁਹਾਨੂੰ ਸੁਣਦੀ ਆਵਾਜ਼ ਬਾਈ ਮੈਨੂੰ ਲੱਗਦਾ ਬਾਈ ਆ ਬੰਦੇ ਨੇ ਅੱਜ ਹੀ ਨਹੀਂ ਬੁੜੀਆਂ ਦੀ ਜੀਪ ਆ ਯਾਰ ਬੁੜੀਆਂ ਤੁਹਾਨੂੰ ਪਤਾ ਹੀ ਹੈ ਇੰਨਾ ਉਹ ਨਹੀਂ ਕਰਦੀਆਂ ਹੁੰਦੀਆਂ ਮੋਡੀਫਾਈ ਨਹੀਂ ਕਰਦੀਆਂ ਹੁੰਦੀਆਂ ਨਾ ਜੇ ਆਪਣੇ ਕੋਲ ਹੁੰਦੀ ਉਹ ਜੀਪ ਤਾਂ ਬਾਈ ਆਪਾਂ ਮੈਂ ਕਿਹਾ ਯੱਕਾ ਬੁੱਲੀ ਕੰਮ ਕਰ ਦੇਣਾ ਸੀ ਮੁੰਡਿਆ ਅਤੇ ਬਾਈ ਹੁਣ ਆਪਣਾ ਡਰਾਈਵਰ ਜੱਟ ਦਾ ਵੀ ਡੇ 1 ਆ ਇਹ ਗੇਮ ਦੇ ਵਿੱਚ ਮਤਲਬ ਪਹਿਲਾ ਦਿਨ ਹੀ ਲਾ ਲਓ ਤੁਸੀਂ ਅਤੇ ਆਪਣੇ ਕੋਲ ਬਚਿਆ ਹੈਗਾ ਸਿਰਫ ਬੁਲਟ ਅਤੇ ਅੱਜ ਆਪਾਂ ਗੱਡੀ ਲੈਣ ਚੱਲੇ ਹਾਂ ਆਪਣੀ ਸਕਾਰਪੀਓ ਜਿਹੜੀ ਮੈਂ ਇੰਡੀਆ ਤੋਂ ਲੈ ਕੇ ਆਇਆ ਹੈ ਨਾ ਅਤੇ ਗੱਡੀ 'ਤੇ ਆਪਣੇ ਕੋਲ ਹੋਣਾ ਹੈਗਾ ਬੁਲਟ ਬਾਈ ਅਤੇ ਹੁਣ ਤੁਸੀਂ ਦੱਸਣਾ ਬਾਈ ਆਪਾਂ ਡਰਾਈਵਰ ਜੱਟ ਦੀ ਸ਼ੁਰੂਆਤ ਕਿੱਥੇ ਕਰੀਏ ਆਪਾਂ ਖੇਤਾਂ 'ਚ ਕਰੀਏ ਜੋ ਕਿ ਆਪਣੇ ਟਰੈਕਟਰ ਆਪਣੇ ਤੋਂ ਖੋਹ ਖੂਹ ਕੇ ਲੈ ਗਏ ਆ ਦੁਸ਼ਮਣ ਆਪਾਂ ਆਪਣੇ ਟਰੈਕਟਰ ਛੁਡਾਈਏ ਆਪਣਾ ਆਪਾਂ ਖੇਤ ਛੁਡਾਈਏ ਇੱਦਾਂ ਮਤਲਬ ਸਾਰਾ ਕੁਛ ਇਹ ਮੈਨੂੰ ਦੱਸਦਾ ਪਿਆ ਡਰਾਈਵਰ ਜੱਟ ਹੌਲੀ ਹੌਲੀ ਪਰ ਆਪਾਂ ਇਹ ਕਰਨਾ ਕੰਮ ਮੇਰੇ ਵੀਰੇ ਉਹਨਾਂ ਟਾਈਮ ਤੁਸੀਂ ਆਪਣੀ ਜੀਪ ਦੀ ਸਪੀਡ ਕਿੰਨੇ 'ਤੇ ਲੱਗੀ ਪਈ ਹੋ ਬੋਲੇ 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 160 ਚੈੱਕ ਕਰੋ ਤੁਸੀਂ ਬਾਈ ਪਰ ਅੰਦਰ ਬਾਈ 102 ਸ਼ੋ ਕਰਦਾ ਪਿਆ ਚੱਕਰ ਕੀ ਆ ਚਲੋ ਕੋਈ ਨਾ ਅਤੇ ਲਓ ਵੀ ਮੁੰਡੇ ਉਹ ਕਹਿੰਦੇ 150 ਦੀ ਸਪੀਡ 'ਤੇ ਆਪਾਂ ਆਰਾਮ ਨਾਲ ਸਿਟੀ ਵਿੱਚ ਪਹੁੰਚ ਚੁੱਕੇ ਹਾਂ ਜਿੱਦਾਂ ਤੁਸੀਂ ਦੇਖ ਸਕਦੇ ਹਾਂ ਮੇਰੇ ਲਈ ਵੀ ਸਾਰਾ ਕੁਛ ਨਵਾਂ ਜਿਹਾ ਹੋਇਆ ਪਿਆ ਅਤੇ ਤੁਸੀਂ ਮੈਨੂੰ ਇਹ ਗੱਲ ਜ਼ਰੂਰ ਦੱਸਿਓ ਆਪਾਂ ਡਰਾਈਵਰ ਜੱਟ ਨੂੰ ਮਤਲਬ ਖੇਤਾਂ ਵਿੱਚ ਹੀ ਲੈ ਕੇ ਚੱਲੀਏ ਫਿਰ ਦੁਬਾਰਾ ਜਾਂ ਸਿਟੀ ਵਿੱਚ ਕੋਈ ਕਾਰੋਬਾਰ ਸਟਾਰਟ ਕਰੀਏ ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਮੇਰੇ ਵੀਰ ਅਤੇ ਬਾਕੀ ਜੇ ਟਰੈਕਟਰ ਟਰੁਕਟਰ ਆਪਾਂ ਛਡਾਉਣੇ ਆ ਆਪਣੇ ਜਾਂ ਕੋਈ ਟਰੈਕਟਰ ਬਾਏ ਕਰਨਾ ਏਜੰਸੀਆਂ ਹੈਗੀਆਂ ਪਰ ਉਹਦੇ ਲਈ ਪੈਸੇ ਚਾਹੀਦੇ ਆ ਪੈਸੇ ਆਪਣੇ ਕੋਲ ਹੈ ਨਹੀਂ ਹੁਣ ਆਪਾਂ ਜਿਹੜੇ ਹੈਗੇ ਸੀ ਆਪਾਂ ਗੱਡੀ ਮੰਗਾ ਲਈ ਆਪਣੀ ਕਿਉਂਕਿ ਗੱਡੀ ਦੀ ਲੋੜ ਸੀ ਬਾਈ ਕਿਉਂਕਿ ਬੁਲਟ 'ਤੇ ਆਪਾਂ ਕਿੱਧਰ ਕਿੱਧਰ ਗੇੜੀਆਂ ਮਾਰਦੇ ਆਹ ਵੀ ਬਗਾਨੀ ਗੱਡੀ ਆਪਾਂ ਚੱਕ ਕੇ ਲੈ ਕੇ ਆਉਂਦੀ ਆ
ਸੋ ਤਾਂ ਕਰਕੇ ਮੈਂ ਕਹਿਣਾ ਤੁਹਾਨੂੰ ਕਿ ਤੁਸੀਂ ਮੈਨੂੰ ਦੱਸ ਆ ਕੀ ਸਪੀਡ ਲਿਮਿਟ ਲਾਈ ਪਈ ਇੱਥੇ ਬੱਲੇ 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 ਬਾਈ ਸ਼ਹਿਰ ਵਿੱਚ ਆ ਚੁੱਕੇ ਹਾਂ ਆਪਾਂ ਪਰ ਸ਼ਹਿਰ ਵਿੱਚ ਮੈਨੂੰ ਕੋਈ ਨਹੀਂ ਦਿਖਦਾ ਹੈ ਅਤੇ ਆਪਾਂ ਏਅਰਪੋਰਟ ਵੱਲ ਨੂੰ ਜਾਣਾ ਗਾ ਰੱਬ ਤੇਰਾ ਭਲਾ ਕਰੇ ਕੋਈ ਟ੍ਰੈਫਿਕ ਨਹੀਂ ਪਤਾ ਨਹੀਂ ਜਾਂ ਬਾਈ ਛੁੱਟੀ ਛੱਟੀ ਹੋਣੀ ਆ ਜਾਂ ਕੁਛ ਹੋਰ ਹੋਣਾ ਪਰ ਮੈਂ ਵੀ ਭੁੱਲਿਆ ਪਿਆ ਆਪਾਂ ਬਸ ਏਅਰਪੋਰਟ ਵੱਲ ਨੂੰ ਜਾਣਾ ਸ਼ੁਕਰ ਆ ਦਿਖੀ ਬਾਈ ਇੱਕ ਗੱਡੀ ਅਰੇ ਬਾਈ ਬਾਈ ਮੈਨੂੰ ਲੱਗਦਾ ਸਵੇਰੇ ਸਵੇਰੇ ਹੀ ਆਪਾਂ ਆ ਗਏ ਨਾ ਬਾਈ ਤਾਂ ਕਰਕੇ ਆ ਦੇ ਗੱਡੀਆਂ ਤਾਂ ਹੁਣ ਲੱਗ ਗਈਆਂ ਬਾਈ ਪਰ ਚਲੋ ਕੋਈ ਚੱਕਰ ਨਹੀਂ ਤੇ ਬਾਕੀ ਮੁੰਡੇ ਤੁਸੀਂ ਸੁਣਾਓ ਤੁਹਾਡੇ ਕੀ ਹਾਲ ਚਾਲ ਆ ਠੀਕ ਆ ਕਿੱਥੋਂ ਕਿੱਥੋਂ ਦੇਖਦੇ ਪਏ ਆ ਇੱਕ ਵਾਰੀ ਕਮੈਂਟ ਜ਼ਰੂਰ ਕਰ ਦਿਓ ਲਓ ਵੀ ਮੁੰਡੇ ਮੈਂ ਜਾਣਾ ਪਿਆ ਏਅਰਪੋਰਟ ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਆਪਾਂ ਪੂਰੇ ਮੈਨੂੰ ਲੱਗਦਾ 27-28 ਦਿਨ ਨੈਟ ਤੇ ਆਪਣੇ ਚੈਨਲ ਤੇ ਕੋਈ ਵੀਡੀਓ ਨਹੀਂ ਪਾਈ ਫਿਰ ਵੀ ਤੁਹਾਡਾ ਪਿਆਰ ਇਦਾਂ ਬਣਿਆ ਰਿਹਾ ਤੇ ਥੈਂਕ ਯੂ ਤੁਹਾਡਾ ਸਾਰਿਆਂ ਦਾ ਤੇ ਹੁਣ ਆਪਾਂ ਫਿਰ ਆ ਚੁੱਕੇ ਹਾਂ ਤੇ ਹੁਣ ਪਾਉਂਦੇ ਹਾਂ ਫਿਰ ਦੰਦਲ ਇੱਕ ਵਾਰੀ ਤੇ ਹੌਲੀ ਹੌਲੀ ਕਰਦੇ ਹਾਂ ਸੈੱਟ ਮਾਹੌਲ ਤੇ ਫਿਲਹਾਲ ਪਹਿਲਾਂ ਬਾਈ ਆਪਾਂ ਆਪਣਾ ਕੰਮ ਕਰ ਲਈਏ ਡਰਾਈਵਰ ਜੱਟ ਦਾ ਪਰ ਯਾਰ ਮੇਰਾ ਬਹੁਤ ਦਿਲ ਕਰਦਾ ਸੀ ਕਿ ਬਾਈ ਮੈਂ ਟਰੈਕਟਰ ਟਰੁਕਟਰ ਚਲਾਵਾਂ ਜਿਹੜੇ ਆਪਣੇ ਕੋਲ ਹੈਗੇ ਸੀ ਨਾ ਸਵਰਾਜ 855 ਜਿਹੜਾ ਆਪਾਂ ਰੀਝਾਂ ਨਾਲ ਬਣਾਇਆ ਸੀ ਬਾਈ ਉਹ ਟਰੈਕਟਰ ਨੂੰ ਵੀ ਲੈ ਗਏ ਆ ਉਹ ਟਰੈਕਟਰ ਨੂੰ ਵੀ ਦੁਸ਼ਮਣ ਲੈ ਗਏ ਸੋ ਤਾਂ ਕਰਕੇ ਨਾ ਮੈਨੂੰ ਇੱਕ ਗੁੱਸਾ ਜਿਹਾ ਵੀ ਚੜਿਆ ਪਿਆ ਤੂੰ ਥੋੜ੍ਹਾ ਜਿਹਾ ਮਤਲਬ ਹੋਰ ਉਜੇ ਹੋਇਆ ਪਿਆ ਕੰਮ ਤੁਸੀਂ ਸਮਝ ਹੀ ਸਕਦੇ ਹੈ ਨਾ ਆਪਣਾ ਜਿਹੜਾ ਫੋਰ ਟਰੈਕਟਰ ਹੁੰਦਾ ਸੀ ਸਵਰਾਜ ਟਰਾਲਾ ਕਿੰਨਾ ਕੁਛ ਜਿਹੜਾ ਹੁੰਦਾ ਸੀ ਆਪਣੇ ਕੋਲ ਉਹ ਚੀਜ਼ਾਂ ਮਿਸ ਹੁੰਦੀਆਂ ਪਈਆਂ ਪਰ ਕੋਈ ਚੱਕਰ ਨਹੀਂ ਆਪਾਂ ਬਾਈ ਲਿਆਉਣੀਆਂ ਵਾਪਸ ਪਰ ਫਿਲਹਾਲ ਆਪਾਂ ਏਅਰਪੋਰਟ 'ਤੇ ਪਹੁੰਚ ਚੁੱਕੇ ਹਾਂ ਜਿੱਦਾਂ ਤੁਸੀਂ ਦੇਖ ਸਕਦੇ ਹਾਂ ਅਤੇ ਇੱਥੇ ਹੀ ਬਾਈ ਆਪਾਂ ਪਹਿਲਾਂ ਆਪਣੀ ਸਭ ਤੋਂ ਪਹਿਲਾਂ ਗੱਡੀ ਚੱਕੀਏ ਗੱਡੀ 'ਤੇ ਫਿਰ ਮੈਂ ਮਾਰਦਾ ਗੇੜੀ ਕਿਸੇ ਪਾਸੇ ਮਤਲਬ ਕੀ ਕਹਿੰਦੇ ਹੁੰਦੇ ਆ ਕੋਈ ਕੰਮ ਕਾਰ ਲੱਭੀਏ ਕੋਈ ਘਰ ਲਈਏ ਸਭ ਤੋਂ ਪਹਿਲੀ ਗੱਲ ਆਪਾਂ ਘਰ ਲੈਣਾ ਆਹੋ ਯਾਰ ਘਰ ਦੇਖਣ ਜਾਣਾ ਹੈਗਾ ਕੋਈ ਪਹਿਲਾਂ ਗੱਡੀ ਚੱਕੀਏ ਘਰ ਲਈਏ ਜਿੱਥੇ ਘਰ ਲਵਾਂਗੇ ਉੱਥੇ ਰਹਾਂਗੇ ਰੈਸਟ ਰੁਸਟ ਕਰਕੇ ਫਿਰ ਜਿਹੜੇ ਕੰਮ ਆਪਣੇ ਪਲੈਨਿੰਗ ਨਾਲ ਸਾਰਾ ਕੁਛ ਆਪਾਂ ਕਰਨਾ ਮੇਰੇ ਵੀਰੋ ਪਰ ਆਪਾਂ ਜੀਪ ਨਾਲ ਇੱਥੋਂ ਛਾਲ ਹੀ ਮਰਾ ਦਈਏ ਬਾਈ ਥੱਲੇ ਚਲੋ ਇੰਨਾ ਕੁਛ ਨਹੀਂ ਤੁਹਾਨੂੰ ਦੱਸਣਾ ਇਹ ਹੌਲੀ ਹੌਲੀ ਜਿਹੜੇ ਮੇਰੇ ਬਾਈ ਜੁੜੇ ਆ ਆਪਣੇ ਨਾਲ ਅਤੇ ਹੁਣ ਤੁਹਾਨੂੰ ਮੌਕਾ ਮਿਲਿਆ ਸ਼ੁਰੂ ਤੋਂ ਆਪਣੇ ਐਪੀਸੋਡ ਤੱਕਣ ਦਾ ਦੇਖਣ ਦਾ ਇੱਕ ਵਾਰੀ ਫਿਰ ਅਰੇ ਬਾਈ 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 ਸ਼ਾਬਾਸ਼ ਫਸ ਗਈ ਹੋਈ ਨਹੀਂ ਜੀਪ ਇੱਦਾਂ ਨਹੀਂ ਕਰਨਾ ਲਓ ਬਈ ਕਰਦੇ ਕਰਾਉਂਦੇ ਹੋ ਹੀ ਗਈ ਆ ਸਿੱਧੀ ਬਾਈ ਜਿੱਦਾਂ ਤੁਸੀਂ ਦੇਖ ਸਕਦੇ ਹਾਂ ਅਤੇ ਆਪਾਂ ਪਹੁੰਚ ਚੁੱਕੇ ਹਾਂ ਏਅਰਪੋਰਟ ਇੱਥੇ ਕਹਿੰਦੇ ਜਹਾਜ਼ ਪਤਾ ਨਹੀਂ ਉਤਰਿਆ ਜਾਂ ਉਤਰਨ ਵਾਲਾ ਤਾਂ ਅੰਦਰ ਜਾ ਕੇ ਪਤਾ ਲੱਗੂਗਾ ਕੀ ਮਾਹੌਲ ਆ ਅਤੇ ਆਪਾਂ ਚੱਕਦੇ ਹਾਂ ਆਪਣੀ ਗੱਡੀ ਆਏ ਹਾਏ ਦਰਵਾਜ਼ੇ ਤਾਂ ਖੋਲ੍ਹਦੇ ਆ ਬਾਈ ਆਏ ਹਾਏ ਏਅਰਪੋਰਟ 'ਚ ਵੀ ਕਿੰਨੇ ਟਾਈਮ ਬਾਅਦ ਬਾਈ ਇੱਦਾਂ ਲੱਗਦਾ ਜਿੱਦਾਂ ਦਿੱਲੀ ਵਾਲਾ ਏਅਰਪੋਰਟ ਹੀ ਹੁੰਦਾ ਚੈੱਕ ਕਰੋ ਤੁਸੀਂ ਕਿੰਨਾ ਖੁੱਲ੍ਹਾ ਹੈ ਬੱਲੇ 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 ਬਾਈ ਜੇ ਆਪਾਂ ਥੋੜ੍ਹਾ ਲੇਟ ਖੇਡਦੇ ਹਾਂ ਨਾ ਮਤਲਬ ਲੇਟ ਖੇਡਦੇ ਹਾਂ ਵਾਲੀ ਗੇਮ ਨੂੰ ਥੋੜ੍ਹਾ ਜਿਹਾ ਹੈ ਨਾ ਹਟ ਕੇ ਜੇ ਇਹ ਗੇਮ ਕਿੰਨੇ ਸਾਲ ਹੋ ਗਏ ਪਰ ਅੱਜ ਵੀ ਇੱਦਾਂ ਲੱਗਦੀ ਹੈ ਜਿੱਦਾਂ ਕੱਲ੍ਹ ਹੀ ਆਈ ਹੁੰਦੀ ਹੈ ਇਹ ਜਿਹਾ ਗੇਮ ਦਾ ਬਾਈ ਇਹਦਾ ਵਾਤਾਵਰਨ ਆ ਮਤਲਬ ਇਹਦੀ ਫੀਲਿੰਗ ਆ ਇਹ ਗੇਮ ਦੀ ਪਰ ਮੈਨੂੰ ਦਿਖਦੀ ਨਹੀਂ ਪਈ ਆਪਣੀ ਗੱਡੀ ਕਿੱਥੇ ਲੱਗੀ ਹੈ ਉੱਧਰ ਜਾ ਕੇ ਦੇਖ ਕੇ ਆਉਂਦੇ ਹਾਂ ਰੋਜ਼ ਜਹਾਜ਼ ਜੂਜ਼ ਤਾਂ ਕੋਈ ਖੜਾ ਨਹੀਂ ਦੇਖ ਲੈਂਦੇ ਇੱਥੇ ਗੈਰਜਾਂ ਗੂੜੀਆਂ 'ਚ ਨਾ ਖੜੀ ਹੋਵੇ ਪਰ ਏਅਰਪੋਰਟ 'ਤੇ ਬਾਈ ਇੱਦਾਂ ਭਜਾਵੇ ਗੱਡੀਆਂ ਬੱਲੇ ਯਾਰ ਸਰਾ ਮਾਹੌਲ ਮੇਰੇ ਵੀਰੋ ਅਤੇ ਤੁਸੀਂ ਮੈਨੂੰ ਦੱਸਿਓ ਬਾਈ ਸੱਚ ਕਿੱਥੋਂ ਕਿੱਥੋਂ ਦੇਖਦੇ ਪਏ ਆਪਣੀਆਂ ਵੀਡੀਓ ਇੱਕ ਵਾਰੀ ਕਮੈਂਟ ਜ਼ਰੂਰ ਕਰਿਓ ਅਤੇ ਆਪਾਂ ਏਅਰਪੋਰਟ 'ਤੇ ਫਿਰਦੇ ਹਾਂ ਦਿੱਲੀ ਏਅਰਪੋਰਟ ਜਿੱਦਾਂ ਤੁਸੀਂ ਦੇਖ ਸਕਦੇ ਹਾਂ ਇੱਥੇ ਵੀ ਨਹੀਂ ਕੁਛ ਖੜਾ ਉਹ ਜਹਾਜ਼ਾ ਖੜਾ ਉਹਦੇ ਪਿੱਛੇ ਨਾ ਖੜੀ ਹੋਵੇ ਚਲੋ ਦੇਖਦੇ ਹਾਂ ਪਹਿਲਾਂ ਆਹ ਗੱਡੀ ਨੂੰ ਨਾ ਆਪਾਂ ਇੱਥੇ ਲਾ ਦਈਏ ਬਾਈ ਕਿਉਂਕਿ ਇਹ ਗੱਡੀ ਆਪਣੀ ਨਹੀਂ ਇੱਧਰ ਕਾਫੀ ਗੱਡੀਆਂ ਖੜੀਆਂ ਪਿੱਛੇ ਮੈਂ ਇੱਧਰ ਦੇਖ ਕੇ ਆਉਂਦਾ ਇਹਨੂੰ ਆਪਾਂ ਇੱਥੇ ਲਾ ਦਿੰਦੇ ਹਾਂ ਕਿਉਂਕਿ ਇਹ ਬਾਈ ਲੈ ਜਾਣਗੇ ਇੱਥੋਂ ਆਪੇ ਫਿਰੀ ਜਾਣਗੇ ਸਾਨੂੰ ਸਾਡੀ ਸਕਾਰਪੀਓ ਚਾਹੀਦੀ ਹੈ ਬਾਈ ਕਿਉਂਕਿ ਜਿੰਨੀਆਂ ਵੀ ਗੱਡੀਆਂ ਹੁੰਦੀਆਂ ਮੇਰੇ ਵੀਰੋ ਇੱਧਰ ਖੜੀਆਂ ਹੁੰਦੀਆਂ ਹੈਗੀਆਂ ਇਹ ਤੁਹਾਨੂੰ ਮੈਂ ਦਿਖਾਉਣਾ ਕਰ ਰੋਕ ਦਿਓ ਕਿਉਂਕਿ ਹਰੇਕ ਵਾਰੀ ਜਦੋਂ ਵੀ ਕੋਈ ਗੱਡੀਆਂ ਮੰਗਾਉਂਦਾ ਬਾਈ ਇੱਧਰ ਆਉਂਦੀਆਂ ਹੈਗੀਆਂ ਪਰ ਇੱਥੇ ਜਹਾਜ਼ ਇੱਕ ਉੱਡਿਆ ਸੀ ਪਰ ਆਪਣੀ ਗੱਡੀ ਵੀ ਆ ਗਈ ਹੋਣੀ ਚਾਹੀਦੀ ਉਹਨਾਂ ਦਾ ਮੈਸੇਜ ਆ ਗਿਆ ਸੀ ਕਿ ਬਾਈ ਤੇਰੀ ਗੱਡੀ ਆ ਚੁੱਕੀ ਆ ਆਹ ਦੇਖੋ ਇੰਡੀਆ ਤੋਂ ਜੀਪਾਂ ਵੀ ਮੰਗਾਈਆਂ ਬਾਈ ਇੱਥੇ ਕਿਸੇ ਨੇ ਅਤੇ ਆਪਣਾ ਕਿ ਉਹ ਖੜੀ ਪਈ ਆਪਣੇ ਵਾਲੀ ਉਹ ਬੱਲੇ ਬੱਲੇ ਤੁਸੀਂ ਵੀ ਕਹੋਗੇ ਬਾਈ ਇਹ ਤਾਂ ਸਕਾਰਪੀਓ ਬਾਈ ਇਹੀ ਇਹਦੀ ਗੱਲ ਕਰਦੇ ਸੀਗੇ ਇੰਡੀਆ ਆਪਣੇ ਕੋਲ ਜਮ੍ਹਾਂ ਇਹੀ ਡਿਟੋ ਕਾਪੀ ਆ ਜਿੱਦਾਂ ਤੁਸੀਂ ਦੇਖ ਸਕਦੇ ਆ ਜਿਹੜੀ ਆਪਣੇ ਕੋਲ ਪਹਿਲਾਂ ਵਾਲੀ ਸਕਾਰਪੀ ਹੁੰਦੀ ਸੀ ਉਹਦਾ ਰੰਗ ਬਲੈਕ ਸੀਗਾ ਅਤੇ ਇਹਦੇ ਹੀ ਮਤਲਬ ਮੂਹਰੇ ਆਹ ਚੈੱਕ ਕਰੋ ਤੁਸੀਂ ਅਤੇ ਰੈਮ ਰੂਮ ਇਹਦੇ ਪੂਰੀ ਇੰਡੀਆ ਵਾਲੀ ਆ ਬਾਈ ਚੈੱਕ ਕਰੋ ਯਾਰ ਬੱਲੇ ਯਾਰ ਅਤੇ ਆਹ ਇੱਧਰ ਕਿਸੇ ਨੇ ਜੀਪ ਮੰਗਾਈ ਆ ਬਾਈ ਚੈੱਕ ਕਰੋ ਤੁਸੀਂ ਪੂਰੀ ਵਧੀਆ ਸਿਰਾ ਗੱਲਬਾਤ ਆ 0011 ਵਾਲੀ ਨਹੀਂ ਰੀਸਾ ਅਤੇ ਆਹਲੀ ਗੱਡੀ ਦੀ ਮੈਂ ਗੱਲ ਕਰਦਾ ਸੀ ਅਤੇ ਇੱਥੇ ਜਹਾਜ਼ ਉੱਤਰਨ ਲੱਗਾ ਤੁਹਾਨੂੰ ਦਿਖਾਉਣਾ ਅਰੇ ਬਾਈ ਬਾਈ ਉੱਤਰਨਾ ਕਿੱਧਰ ਦੀ ਉਹਦੇ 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 ਇੱਕ ਹੋਰ ਜਹਾਜ਼ ਆ ਗਿਆ ਤੁਹਾਨੂੰ ਦਿਖਾਉਣਾ ਰੁਕ ਜਾਓ ਹਾਏ ਹਾਏ ਬਾਈ ਮੰਨੋ ਨਾ ਮੰਨੋ ਜਿਹੜੀ ਆ ਗੱਡੀ ਆ ਨਾ ਇਹ ਇੰਡੀਆ ਦੀ ਜੀ ਵੈਗਨ ਆ ਮੇਰੇ ਵੀਰੋ ਲਓ ਇੱਕ ਆਹ ਜਹਾਜ਼ ਹੋਰ ਆ ਗਿਆ ਜਿੱਦਾਂ ਤੁਸੀਂ ਦੇਖਦੇ ਪਏ ਆ ਇਹ ਵੀ ਕੋਈ ਮਾਲ ਵਾਲਾ ਜਹਾਜ਼ ਹੀ ਹੈ DHL ਵਾਲਿਆਂ ਦਾ
ਇਹ ਵੀ ਸਵਾਰੀਆਂ ਸੂਰੀਆਂ ਲੈ ਕੇ ਆਇਆ ਹੋਊਗਾ। ਇਹਨੇ ਇੱਧਰ ਸੱਜੇ ਪਾਸੇ ਲਾਉਣਗੇ ਇਹਨੂੰ ਵੀ। ਆ ਰੇ ਬੱਲੇ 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 ਨਹੀਂ ਰੀਸਾ ਬਾਈ, ਪਰ ਮੁੰਡਿਓ ਤੁਸੀਂ ਤਾਂ ਕਹੋਗੇ ਬਾਈ ਸੇਮ ਹੀ ਆ, ਪਰ ਕੋਈ ਚੱਕਰ ਨਹੀਂ, ਆਪਣੇ ਕੋਲ ਪਹਿਲਾਂ ਵਾਲੀ ਦੂਜੀ ਹੁੰਦੀ ਸੀਗੀ ਅਤੇ ਆਹ ਵਾਲੀ ਜਿਹੜੀ ਆ ਇਹ ਆਪਣੀ ਇੰਡੀਆ ਵਾਲੀ ਆ। ਉਹ ਤਾਂ ਆਪਣੀ ਲੁੱਟ ਕੇ ਲੈ ਗਏ ਬਾਈ, ਉਹਦੇ ਮੂਹਰੇ ਸਕਾਰਪੀਓ ਵੱਡੇ ਅੱਖਰਾਂ ਨਾਲ ਲਿਖਿਆ ਸੀ ਇਹ ਛੋਟੀ ਆਪਣੀ ਇੰਡੀਆ ਵਾਲੀ ਹੈ, ਅਤੇ ਸਿਰਾ ਗੱਲਬਾਤ ਆ। ਅਤੇ ਹੁਣ ਆਪਾਂ ਨਿਕਲਦੇ ਹਾਂ ਇੱਥੋਂ ਏਅਰਪੋਰਟ 'ਚੋਂ ਬਾਹਰ, ਅਤੇ ਹੁਣ ਮੈਂ ਨਾ ਕਰਨਾ ਗਾ ਕੰਟੈਕਟ ਕਿਸੇ ਨਾਲ, ਪਹਿਲਾਂ ਨਾ ਦਿਖਾ ਇੱਥੇ ਲਾ ਕੇ ਨਾ ਕਿਸੇ ਪਾਸੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਲਾਂ। ਯਾਰ ਇਹ ਤਾਂ ਤੇਲ ਤੂਲ ਵੀ ਮੁੱਕਿਆ ਪਿਆ, ਪੈਟਰੋਲ ਪੰਪ 'ਤੇ ਜਾਂਦੇ ਹਾਂ, ਇਹ ਥੋੜ੍ਹਾ ਜਿਹਾ ਧਵਾਉਂਦੇ ਹਾਂ ਇਹਨੂੰ, ਇਹਦੀ ਸਰਵਿਸ ਸੁਰਵਿਸ ਕਰਾਉਂਦੇ ਹਾਂ, ਅਤੇ ਫਿਰ ਬਾਈ ਘਰ ਘੁਰ ਲੈਣ ਦੀ ਪਲੈਨਿੰਗ ਚੱਲਦੀ ਪਈ ਆ। ਘਰ ਦੇਖ ਕੇ ਆਉਂਦੇ ਹਾਂ ਆਪਾਂ, ਅਤੇ ਉਹ ਦੇਖਦੇ ਹਾਂ ਹੌਲੀ ਹੌਲੀ ਕੀ ਬਣਦਾ। ਸਭ ਤੋਂ ਪਹਿਲਾਂ ਨਾ ਆਪਾਂ ਇੱਥੇ ਬਈ ਸਪੀਡ ਸਪੂਡ ਤਾਂ ਇਹਦੀ ਬਹੁਤ ਆ ਬਾਈ, ਨਹੀਂ ਰੀਸਾ ਮੁੰਡਿਓ ਚੈੱਕ ਕਰੋ, ਬੱਲੇ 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 ਸਪੀਡ ਦਾ ਤਾਂ ਮੈਂ ਕਿਹਾ ਕਹਿ ਰਹੀ ਆ, ਮੰਨਦੇ ਹਾਂ ਬਈ ਜੀਪ ਨਾਲੋਂ ਤਾਂ ਮੈਨੂੰ ਲੱਗਦਾ ਜ਼ਿਆਦਾ ਹੀ ਭੱਜਦੀ ਆ। ਬਾਕੀ ਸਪੀਡ ਵੀ ਚੈੱਕ ਕਰਾਂਗੇ, ਅਤੇ ਉਹ ਜੀਪ ਮੈਨੂੰ ਲੱਗਦਾ ਉੱਥੋਂ ਕੁੜੀਆਂ ਲੈ ਲੂ ਗਈਆਂ ਹੋਣਗੀਆਂ। ਪਰ ਆਹ ਦੇਖੋ ਬਈ ਆਪਾਂ ਸਵੇਰੇ ਸਵੇਰੇ ਆ ਗਏ ਤਾਂ ਕਰਕੇ ਆਪਣੇ ਨੂੰ ਕੋਈ ਟ੍ਰੈਫਿਕ ਨਹੀਂ ਮਿਲਿਆ, ਪਰ ਹੁਣ ਦੇਖੋ ਟ੍ਰੈਫਿਕ 'ਤੇ ਟ੍ਰੈਫਿਕ ਚੜਿਆ ਪਿਆ ਮੇਰੇ ਵੀਰੋ। ਅਤੇ ਮੈਂ ਬਾਈ ਜਲਦੀ ਜਲਦੀ ਇੱਥੇ ਆਪਣੇ ਹੈਗਾ ਪੈਟਰੋਲ ਪੰਪ, ਉੱਥੋਂ ਨਾਲੇ ਧਵਾਲੂੰਗਾ ਨਾਲੇ ਤੇਲ ਤੂਲ ਭਰਾ ਲੈਣਾ, ਅਤੇ ਫਿਰ ਤੁਹਾਨੂੰ ਮੈਂ ਦੱਸਦਾ ਬਾਅਦ ਲਾ ਪ੍ਰੋਗਰਾਮ ਇੱਥੇ ਹੀ ਆ ਬਾਈ ਹੁੰਦਾ ਸੀ ਇੱਥੇ, ਮੈਨੂੰ ਯਾਦ ਆ ਪੈਟਰੋਲ ਪੰਪ। ਯਾਰ ਇੱਦਾਂ ਨਾ ਕਰੋ, ਵੇਟ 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 ਇੱਥੇ ਹੁੰਦਾ ਸੀ, ਹੁੰਦਾ ਹੈਗਾ ਹੈਗਾ ਆ ਰਿਹਾ ਬਾਈ ਬੱਲੇ ਬੱਲੇ, ਤੈਨੂੰ ਮੁੜਨਾ ਆਪਾਂ ਨਹੀਂ ਰੀਸਾ ਲਓ ਵੀ ਮੁੜਿਓ। ਹੁਣ ਆਪਣੇ ਕੋਲ ਆਪਣੀ ਗੱਡੀ ਤਾਂ ਆ ਚੁੱਕੀ ਆ ਜਿੱਦਾਂ ਤੁਸੀਂ ਦੇਖ ਸਕਦੇ ਆ, ਅਤੇ ਹੁਣ ਆਪਾਂ ਹੌਲੀ ਹੌਲੀ ਡਰਾਈਵਰ ਜੱਟ ਦਾ ਘਰ ਲੈਣਾ, ਡਰਾਈਵਰ ਜੱਟ ਨੂੰ ਕਾਰੋਬਾਰ ਲੱਭ ਕੇ ਦੇਣਾ, ਗੰਨਾ ਗੁੰਨਾ ਬੰਦੂਕਾਂ ਖਰੀਦਣੀਆਂ, ਫਿਰ ਜਾ ਕੇ ਬਾਈ ਆਪਣੇ ਜਿਹੜੇ ਕਬਜ਼ੇ ਆ ਨਾ ਦੂਜੇ ਕੀ ਕਹਿੰਦੇ ਹੁੰਦੇ ਆ ਜਿਨ੍ਹਾਂ ਨੇ ਆਪਣਾ ਟਰੈਕਟਰ ਲੈ ਲਿਆ ਸਾਰਾ ਕੁਛ ਲੈ ਲਿਆ ਆਪਣੇ ਤੋਂ ਹੈ ਨਾ ਕਬਜ਼ਾ ਕਰੀ ਬੈਠੇ ਆਪਣੀ ਜ਼ਮੀਨ 'ਤੇ, ਉਹ ਫਿਰ ਆਪਾਂ ਛਡਾਉਣਾ ਆ ਮੁੰਡਿਓ। ਅਤੇ ਹੁਣ ਬਣੇ ਰਹੋ ਜਿੰਨੇ ਵੀ ਜਾਣੇ ਦੇਖਣ ਆਏ, ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਆਪਣੇ ਡਰਾਈਵਰ ਜੱਟ ਦੀ ਵਾਪਸੀ, ਤਾਂ ਇੱਕ ਵਾਰੀ ਲਾਈਕ ਅਤੇ ਕਮੈਂਟ ਸਾਰੇ ਜਾਣੇ ਜ਼ਰੂਰ ਕਰਿਓ, ਅਤੇ ਹੌਲੀ ਹੌਲੀ ਤੁਸੀਂ ਵੀ ਦੱਸ ਸਕਦੇ ਹਾਂ ਬਾਈ ਡਰਾਈਵਰ ਜੱਟ ਨੂੰ ਆਪਾਂ ਕਿਹੜੇ ਰਾਹ ਪਾਈਏ ਕਿਹੜੇ ਨਹੀਂ। ਓਕੇ, ਅਤੇ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਐਪੀਸੋਡ ਵਿੱਚ, ਤਦ ਤੱਕ ਮੈਂ ਇੱਥੇ ਕੁਛ ਲਿਆਵਾਂ ਖਾਣ ਪੀਣ ਨੂੰ, ਅਤੇ ਖਿਆਲ ਰੱਖਿਓ ਸਾਰੇ ਜਾਣੇ, ਰੱਬ ਰਾਖਾ ਯਾਰ।